देखो जग दे रौनक मेले देखो जग दे रौनक मेले कुछ खेडन आंदे कुछ खेड के जांदे भंगड़े खुशियां दे ओ पांदे शांति दोस्तों एक बार फिर लैके आई हाँ ताड़ा अपना प्रोग्राम खुशियां खेड़े साडे वेड़े दोस्तों पिछली कड़ी असी गल कीती सी माफ़ी दे उपर किन्ना जरूरी हुंदा है अगर तुसी अपने आप नू हल्का रखना चाहते हो तो दूसरे नू माफ़ करना और उदी गलतियां नू भुल जाना लेकिन इहदे नाल एक होर सवाल खड़ा हुंदा है कि जे बंदा वार वार ओही गलती करता रहे तां वी साडा रवैया सेम होना चाहिए या सानू कुछ होर कदम उठाने चाहिए अज की कड़ी असी जानन की कोशिश करांगे कि सानू इहदे लई की कदम उठाने चाहिए साडे नाल पिछली वार की तरह ने करमजीत जी करमजीत भैन तुहाडा बहुत बहुत स्वागत है साडे प्रोग्राम च ओम शांति ओम शांति तुसी पिछली वार सानू दस्या सी कि किन्ना जरूरी हुंदा है माफ़ करना खास करके अपने आप नू जे तुसी हल्का रखना चाहते हो टेंशन फ्री रहना चाहते हो तो थानू माफ़ करना बहुत जरूरी है इहदे नाल एक होर सवाल जो आता है साडे जहन च कि बंदे ने गलती तो की असी उन्हें माफ़ भी करता लेकिन बहुत बार इदा भी देखा जाता है कि माफ़ करन तो बाद वो गलती रिपीट भी हो जाती है सेम गलती दोबारा हो रही है उत्थे फिर की करे बंदा कि दोबारा माफ़ करना चाहिए कि फिर उन्हें पनिशमेंट देनी चाहिए या मतलब की कदम देने चाहिए थोड़ा कन्फ्यूजिंग है सब देखो इस चीज़ नू शायद आपां दोवां ने भी और असीं अपने आस पास भी देखिए आपां सारयां ने इस चीज़ नू अनुभव किया एक्सपीरियंस किया होएगा कि साढ़े तो भी बहुत बार गलतियाँ होंदियाँ और जो असीं गलती करते हैं एक बार हुई असीं एक्सपैक्ट करते हैं कि सामने वाला सानू माफ़ कर दे उन्हें माफ़ कर दिता और असीं अपने दिलों अंदरों सोच लैने भी मैं गलती की उन्हें मैं माफ़ करता हूँ मैं ये गलती जिंदगी कदे भी दोबारा रिपीट नहीं करांगी ठीक है साडे माइंड चो चीज़ होंदी है लेकिन फिर भी कोई ना कोई सिचुएशन ऐसी बन जाती है कुछ सरकमस्टांसिस इदा दे आ जाते हैं कि उन्होंने हालातों आके असी सारे तो फिर वो गलती हो जाती है और यह नहीं है कि गलती करने वाला पछताता नहीं है गलती करन वाले नू भी पछतावा बहुत हुंदा है और गलती जो हो जाती है ना वो फिर उस खुद भी सोचता है कि पिछली बार तो मैं माफ़ी मिल गई सी शायद इस बारी मैं माफ़ नहीं किया जाएगा हुण जो कोई दोबारा गलती करता है सामने वाले ने तो की असी ओदे परस्पेक्टिव नू ता एक बार भी नहीं देखिया भी उन्होंने दोबारा गलती की तो क्यों की क्योंकि कितने ना कितने जड़ी मन की साडे मन की शक्ति है वह कम कर रही है साइंटिफिकली भी बहुत लाइक एक द सीक्रेट रॉन बर्टन का हैगा वो बुक है बहुत अच्छा कंसैप्ट उन्होंने समझाया है यूनिवर्सली इस कंसैप्ट लॉ ऑफ अट्रैक्शन जिन्होंने असं कहें लॉ ऑफ अट्रैक्शन यही कहता है कि जो तुसी सोचते हो जाता है साढ़े जो विचार ने वो ऑब्जेक्ट्स
ਬਣ ਜਾਂਦੇ ਨੇ ਜੋ ਅਸੀਂ ਸੋਚਦੇ ਜਾ ਰਹੇ ਹਾਂ ਅਸੀਂ ਅੱਜ ਅਗਰ ਆਪਣੀ ਪਿਛਲੀ ਜ਼ਿੰਦਗੀ ਨੂੰ ਵੀ ਦੇਖੀਏ ਅੱਜ ਜੋ ਸਾਡੇ ਕੋਲ ਹੈ ਜੋ ਅਸੀਂ ਕਰ ਰਹੇ ਹਾਂ ਜੋ ਅਚੀਵਮੈਂਟਸ ਨੇ ਉਹ ਕਿਤੇ ਨਾ ਕਿਤੇ ਅਸੀਂ ਲਾਈਫ ਵਿੱਚ ਸੋਚੀਆਂ ਸੀ ਕਿ ਇੱਦਾਂ ਇੱਦਾਂ ਹੋਵੇ ਔਰ ਰੀਅਲੀ ਹੋ ਜਾਂਦਾ ਹੈ ਹੋ ਜਾਂਦਾ ਹੈ ਉਹ ਅਸੀਂ ਅੱਜ ਭੁਗਤ ਰਹੇ ਕਹਿ ਲਓ ਜਾਂ ਕਹਿ ਰਹੇ ਅਸੀਂ ਅੱਜ ਪਾ ਲਿਆ ਉਹਨੂੰ ਇੰਜੋਏ ਵੀ ਕਰ ਰਹੇ ਹਾਂ ਅਤੇ ਹੁਣ ਗੱਲ ਆ ਜਾਂਦੀ ਹੈ ਗਲਤੀ ਦੀ ਕਿ ਉਸ ਬੰਦੇ ਤੋਂ ਬਾਰ ਬਾਰ ਗਲਤੀ ਹੋ ਰਹੀ ਹੈ ਮੈਂ ਜਦੋਂ ਗਲਤੀ ਕੀਤੀ ਸਾਹਮਣੇ ਵਾਲੇ ਨੇ ਮੈਨੂੰ ਮਾਫ਼ ਕਰ ਦਿੱਤਾ ਜਾਂ ਮੈਂ ਮਾਫ਼ ਕਰ ਦਿੱਤਾ ਕਿਸੇ ਹੋਰ ਨੇ ਗਲਤੀ ਕੀਤੀ ਗਲਤੀ ਦੀ ਮਾਫ਼ੀ ਦੇਣ ਦੇ ਟਾਈਮ ਮੇਰੇ ਮਨ 'ਚ ਕੀ ਸੀਗਾ ਕਿ ਇਹ ਦੁਬਾਰਾ ਗਲਤੀ ਰਿਪੀਟ ਨਾ ਕਰੇ ਜਦੋਂ ਜਦੋਂ ਵੀ ਉਸ ਪਰਸਨ ਦੇ ਕੰਟੈਕਟ ਵਿੱਚ ਤੁਸੀਂ ਆਓਗੇ ਜਾਂ ਜਦੋਂ ਵੀ ਉਹ ਵਰਕ ਪਲੇਸ 'ਤੇ ਜਾਂ ਘਰ ਵਿੱਚ ਕੋਈ ਕੰਮ ਕਰ ਰਿਹਾ ਹੀ ਇਜ਼ ਇਨ ਐਕਸ਼ਨ ਹੀ ਔਰ ਸ਼ੀ ਇਜ਼ ਇਨ ਐਕਸ਼ਨ ਸਾਡੇ ਮਨ 'ਚ ਇਹੀ ਹੁੰਦਾ ਹੈ ਕਿ ਇਹਨੂੰ ਇੱਕ ਵਾਰ ਮੈਂ ਮਾਫ਼ ਕੀਤਾ ਹੋਇਆ ਹੁਣ ਜੇ ਇਹਨੇ ਗਲਤੀ ਕੀਤੀ ਨਾ ਛੱਡਣਾ ਨਹੀਂ ਮੈਂ ਬਖਸ਼ਣਾ ਨਹੀਂ ਇਹਨੂੰ ਸਾਡੇ ਵੱਲੋਂ ਕੀ ਐਨਰਜੀ ਜਾ ਰਹੀ ਹੈ ਉਹਨੂੰ ਮਾਫ਼ ਵੀ ਇਹੋ ਬੋਲ ਕੇ ਕਰੀਦਾ ਸੀ ਕਿ ਦੇਖ ਐਤਕੀ ਤਾਂ ਮੈਂ ਤੈਨੂੰ ਛੱਡ ਰਹੀ ਹਾਂ ਲੇਕਿਨ ਅਗਲੀ ਵਾਰ ਹੋਇਆ ਹੈ ਤੈਨੂੰ ਲਾਸਟ ਵਾਰਨਿੰਗ ਲਾਸਟ ਵਾਰਨਿੰਗ ਹੈ ਫਿਰ ਅਗਲੀ ਵਾਰੀ ਨਹੀਂ ਕੁਝ ਹੋਣਾ ਮਤਲਬ ਅਗਲੀ ਵਾਰੀ ਕੁਝ ਹੋਵੇ ਉਹਦੀ ਵਾਰਨਿੰਗ ਔਰ ਉਹਦਾ ਬੀਜ ਇੱਕ ਸੀਡ ਪਹਿਲਾਂ ਹੀ ਬੋ ਦਿੱਤਾ ਹੈ ਕਿ ਹੋ ਸਕਦਾ ਹੈ ਕੁਝ ਜੇ ਹੋਇਆ ਨਾ ਤੇ ਮਾਫ਼ ਨਹੀਂ ਕਰਨਾ ਪਰ ਕਰਮ ਇੱਥੇ ਇੱਕ ਹੋਰ ਚੀਜ਼ ਆਉਂਦੀ ਹੈ ਕਿ ਜਦੋਂ ਤੱਕ ਤੁਸੀਂ ਉਹਨੂੰ ਵਾਰਨਿੰਗ ਨਹੀਂ ਦਿਓਗੇ ਜਦੋਂ ਤੱਕ ਉਹ ਡਰ ਨਹੀਂ ਹੋਏਗਾ ਉਹਦੇ ਦਿਮਾਗ 'ਚ ਉਦੋਂ ਤੱਕ ਤਾਂ ਫਿਰ ਉਹ ਗਲਤੀ ਰਿਪੀਟ ਹੀ ਕਰਦਾ ਰਹੇਗਾ ਉਹ ਕਹੇਗਾ ਚਲੋ ਵਧੀਆ ਹੋਇਆ ਮੈਂ ਇੰਨੀ ਵਧੀ ਗਲਤੀ ਵੀ ਕਰਤੀ ਔਰ ਮੇਰਾ ਕੋਈ ਨੁਕਸਾਨ ਨਹੀਂ ਹੋਇਆ ਸਾਹਮਣੇ ਵਾਲੇ ਦਾ ਤਾਂ ਹੋ ਗਿਆ ਨੁਕਸਾਨ ਮੇਰਾ ਕੋਈ ਨੁਕਸਾਨ ਨਹੀਂ ਹੋਇਆ ਉਹਦੇ 'ਚ ਵੀ ਫਿਰ ਹੁੰਦਾ ਹੈ ਨਾ ਕਿ ਹੁਣ ਦੁਬਾਰਾ ਵੀ ਉਹ ਗਲਤੀ ਕਰ ਰਿਹਾ ਹੈ ਫਿਰ ਅਸੀਂ ਦੁਬਾਰਾ ਉਹਨੂੰ ਮਾਫ਼ ਕਰ ਦਈਏ ਨਹੀਂ ਦੇਖੋ ਦੁਬਾਰਾ ਮਾਫ਼ ਕਰਦੇ ਜਾਓਗੇ ਤਾਂ ਨੈਚੁਰਲ ਹੈ ਕਿ ਅਗਲੇ ਪਰਸਨ ਨੂੰ ਵੀ ਇੱਕ ਸ਼ਿਕਸ਼ਾ ਨਹੀਂ ਮਿਲੇਗੀ ਉਹਦਾ ਹੀ ਰੂਟ ਕੌਜ਼ ਲੱਭਣਾ ਹੈ ਕਿ ਉਹ ਗਲਤੀ ਹੋਈ ਕਿਉਂ ਸੀ ਅਗਰ ਮੰਨ ਲਓ ਜਿੱਦਾਂ ਅਸੀਂ ਮੈਂ ਆਪਣੀ ਐਗਜ਼ਾਮਪਲ ਦੱਸਿਆ ਤੁਹਾਨੂੰ ਅਸੀਂ ਬਹੁਤ ਛੋਟੇ ਸੀਗੇ ਜਦੋਂ ਸਕੂਲ ਪੜ੍ਹਦੇ ਹੁੰਦੇ ਸੀ ਇੱਕ ਮਹਾਤਮਾ ਗਾਂਧੀ ਦਾ ਇੱਕ ਸਾਨੂੰ ਲੈਸਨ ਸੀਗਾ ਉਸ ਲੈਸਨ ਦੇ ਵਿੱਚ ਅਸੀਂ ਪੜ੍ਹਦੇ ਸੀ ਕਿ ਜਦੋਂ ਉਹਨੂੰ ਟੀਚਰ ਤੋਂ ਮਤਲਬ ਕਿ ਟੀਚਰ ਨੇ ਸਲੈਪ ਕੀਤਾ ਕਹਿੰਦੇ ਇਹ ਨਹੀਂ ਮੈਂ ਸੋਚਿਆ ਕਿ ਮੈਨੂੰ ਸਲੈਪ ਕਿਉਂ ਕੀਤਾ ਮਤਲਬ ਸਲੈਪ ਕਿਉਂ ਕੀਤਾ ਬਟ ਉਹਦੇ ਪਿੱਛੇ ਕਾਰਨ ਕੀ ਸੀਗਾ ਰੂਟ ਕੌਜ਼ ਕੀ ਸੀ ਕਿ ਮੈਨੂੰ ਇਹ ਚੀਜ਼ ਭੁਗਤਣੀ ਪਈ ਗਲਤੀ ਕਰਨ ਵਾਲਾ ਵੀ ਉਸ ਚੀਜ਼ ਨੂੰ ਐਨਾਲਾਈਜ਼ ਕਰੇ ਔਰ ਜਿਹੜਾ ਸਾਹਮਣੇ ਵਿਅਕਤੀ ਹੈ ਜਿਹੜਾ ਉਹਨੂੰ ਮਾਫ਼ ਕਰ ਰਿਹਾ ਹੈ ਜਾਂ ਜਿਹੜਾ ਉਹਨੂੰ ਦੁਬਾਰਾ ਵਾਰਨਿੰਗ ਦੇ ਰਿਹਾ ਹੈ ਓਬਵੀਅਸ ਰੂਟ ਕੌਜ਼ ਨੂੰ ਪਹਿਲਾਂ ਫੜਨਾ ਜ਼ਰੂਰੀ ਹੈ ਜੜ੍ਹ ਨੂੰ ਫੜਨਾ ਜ਼ਰੂਰੀ ਹੈ ਕਿ ਇਹ ਚੀਜ਼ ਹੁੰਦੀ ਹੀ ਕਿਉਂ ਪਈ ਹੈ ਗਲਤੀ ਕਿਉਂ ਹੋ ਰਹੀ ਹੈ ਉਹਦੇ ਪਿੱਛੇ ਕਿਹੜੇ ਕਾਰਨ ਨੇ ਕੋਈ ਇਮੋਸ਼ਨਲ ਕਾਰਨ ਹੈ ਕੋਈ ਉਹਦੇ ਪਰਸਨਲ ਕਾਰਨ ਹੈ ਜਾਂ ਕੋਈ ਸਿਚੁਏਸ਼ਨਲ ਕਾਰਨ ਉਹਦਾ ਬਣ ਰਿਹਾ ਕਿ ਸਥਿਤੀ ਜਾਂ ਪਰਿਸਥਿਤੀ ਐਸੀ ਹੈ ਜਿਹਦੇ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ ਤਾਂ ਅਗਰ ਰੂਟ ਕੌਜ਼ ਨੂੰ ਫੜਾਂਗੇ ਉਹਨੂੰ ਖਤਮ ਕਰਾਂਗੇ ਤਾਂ ਨੈਚੁਰਲ ਹੈ ਗਲਤੀ ਵੀ ਨਹੀਂ ਹੋਏਗੀ ਪਰ ਇਹ ਜੋ ਚੀਜ਼ਾਂ ਹੈ ਅਗਰ ਆਪਾਂ ਫੈਮਿਲੀ ਉਹਦੇ 'ਤੇ ਦੇਖੀਏ ਫੈਮਿਲੀ ਗਰਾਊਂਡ ਦੇ ਉੱਪਰ ਤਾਂ ਠੀਕ ਹੈ ਆਪਾਂ ਉਹ ਚੀਜ਼ ਦੇਖ ਸਕਦੇ ਹਾਂ ਕਿ ਠੀਕ ਹੈ ਮੇਰੇ ਬੱਚੇ ਤੋਂ ਗਲਤੀ ਹੋਈ ਤਾਂ ਪਤਾ ਨਹੀਂ ਕਿਹੜੀ ਟੈਨਸ਼ਨ 'ਚ ਸੀ ਇਹਨੇ ਗਲਤੀ ਕਰਤੀ ਜਾਂ ਕੋਈ ਹੋਰ ਰਿਸ਼ਤੇਦਾਰ ਰਿਲੇਟਿਵਸ ਹੈ ਉਹਦੇ ਕੋਲ ਗਲਤੀ ਹੋਈ ਲੇਕਿਨ ਜਦੋਂ ਆਪਾਂ ਵਰਕ 'ਤੇ ਇਹਨੂੰ ਲੈ ਕੇ ਆਉਂਦੇ ਹਾਂ ਕੋਈ ਸਟਾਫ਼ ਗਲਤੀ ਕਰ ਰਿਹਾ ਕੋਈ ਇੰਪਲੋਈ ਗਲਤੀ ਕਰ ਰਿਹਾ ਹੈ ਅਤੇ ਉਹਦੇ 'ਚ ਤੁਹਾਡਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਹੈ ਇੱਕ ਇੰਪਲੋਈ ਔਰ ਬੌਸ ਦਾ ਰਿਸ਼ਤਾ ਹੈ ਅਤੇ ਉੱਥੇ ਜੋ ਇਮੋਸ਼ਨਲ ਟੱਚ ਹੁੰਦਾ ਹੈ ਉਹ ਖਤਮ ਹੋ ਜਾਂਦਾ ਹੈ ਅਤੇ ਫਿਰ ਤੁਸੀਂ ਸੋਚਦੇ ਹੋ ਕਿ ਯਾਰ ਨੁਕਸਾਨ ਵੀ ਮੇਰਾ ਹੋ ਰਿਹਾ ਹੈ ਔਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਮੈਂ ਇਹ ਦੇਖਦਾ ਬੈਠਾਂ ਕਿ ਇਹਨੇ ਗਲਤੀ ਕਿਉਂ ਕੀਤੀ ਐਗਜੈਕਟਲੀ ਦੇਖੋ ਉਹਦੇ ਸਾਡੇ ਵਰਕ ਪਲੇਸ ਸਾਡੀ ਕੰਪਨੀ ਸਾਡਾ ਕਾਰਪੋਰੇਟ ਸੈਕਟਰ ਹਰ ਜਗ੍ਹਾ ਕੋਈ ਵੀ ਕੰਮ ਹੈ ਚਾਹੇ ਛੋਟਾ ਕੰਮ ਹੈ ਚਾਹੇ ਵੱਡਾ ਕੰਮ ਹੈ ਜਿਹਨਾਂ ਲੋਕਾਂ ਨਾਲ ਵੀ ਅਸੀਂ ਕੰਮ ਕਰ ਰਹੇ ਹਾਂ ਸਾਡੇ ਸਬਆਰਡੀਨੇਟਸ ਨੇ ਜਾਂ ਸਾਡੇ ਕੋਈ ਮੈਨੇਜਰ ਹੈ ਚਾਹੇ ਉੱਪਰ ਹੈ ਚਾਹੇ ਕੋਈ ਨੀਚੇ ਹੈ ਚਾਹੇ ਸਾਡੇ ਅੰਡਰ ਹੈ ਲੇਕਿਨ ਸਾਡਾ ਕਿਤੇ ਨਾ ਕਿਤੇ ਇੱਕ ਟਰੱਸਟ ਜਿਹੜਾ ਹੈ ਉਹ ਲੂਜ਼ ਹੋ ਜਾਂਦਾ ਹੈ ਟਰੱਸਟ ਬਣਿਆ ਹੋਏਗਾ ਵਿਸ਼ਵਾਸ ਅਸੀਂ ਕਹਿ ਤਾਂ ਦਿੰਦੇ ਹਾਂ ਮੈਨੂੰ ਤੇਰੇ 'ਤੇ ਬਹੁਤ ਭਰੋਸਾ ਹੈ ਮੇਰਾ ਕਦੇ ਦਿਲ ਨਾ ਤੋੜੀ ਕਦੇ ਮੈਨੂੰ ਤੇਰੇ 'ਤੇ ਇੰਨਾ ਟੁੱਟ ਵਿਸ਼ਵਾਸ ਹੈ ਕਿ ਜਿੰਨਾ ਮੈਨੂੰ ਆਪਣੇ ਆਪ 'ਤੇ ਵੀ ਨਹੀਂ ਹੈ ਪਰ ਇਸ ਚੀਜ਼ ਦਾ ਖਿਆਲ ਰੱਖੀ ਕਿ ਵਿਸ਼ਵਾਸ ਕਦੇ ਟੁੱਟੇ ਨਾ ਅੱਗੇ ਨੈਗੇਟਿਵ ਐਨਰਜੀ ਉੱਥੇ ਵੀ ਉਸ ਬੰਦੇ ਨੂੰ ਇੱਕ ਨੈਗੇਟਿਵ ਮੈਸੇਜ ਅਸੀਂ ਖੁਦ ਹੀ ਦੇ ਰਹੇ ਹਾਂ ਕਿ ਇੱਕ ਤੂੰ ਹੀ ਇਕੱਲਾ ਬੰਦਾ ਹੈ ਜਿਹਦੇ 'ਤੇ ਮੈਨੂੰ ਪੂਰੇ ਕੰਪਨੀ ਨੂੰ ਮੈਂ ਦੇਖ ਲਵਾਂ ਸਿਰਫ ਇੱਕ ਤੇਰੇ 'ਤੇ ਮੈਨੂੰ ਵਿਸ਼ਵਾਸ ਹੈ ਮੇਰਾ ਇਸ ਵਿਸ਼ਵਾਸ ਤੋੜਨ ਦੀ ਕੋਸ਼ਿਸ਼ ਨਾ ਕਰੀ ਹਾਂ ਇਸ ਚੀਜ਼ ਦਾ ਖਿਆਲ ਰੱਖੀ ਕਿ ਤੋੜੀ ਨਾ ਕਿਉਂਕਿ ਉਸ ਤੋਂ ਬਾਅਦ ਮਤਲਬ ਕਿ ਮੈਂ ਦੁਬਾਰਾ ਵਿਸ਼ਵਾਸ ਕਰਨ ਜੋਗਾ ਨਹੀਂ ਰਹਾਂਗਾ ਤਾਂ ਇਹ ਚੀਜ਼ਾਂ ਜਿਹੜੀਆਂ ਬਹੁਤ ਡੀਪਲੀ ਸਾਨੂੰ ਸਮਝਣੀਆਂ ਚਾਹੀਦੀਆਂ ਕਿ ਕਿਸ ਤਰ੍ਹਾਂ ਮੈਂ ਹਰ ਸਿਚੁਏਸ਼ਨ ਵਿੱਚ ਪੋਜ਼ੀਟਿਵ ਰਹਿ ਕੇ ਸਾਹਮਣੇ ਵਾਲੇ ਨੂੰ ਵੀ ਪੋਜ਼ੀਟਿਵ ਐਨਰਜੀ ਦੇਵਾਂ ਸੋ ਦੈਟ ਉਹਦੇ ਵੱਲੋਂ ਵੀ ਮੈਨੂੰ ਪੋਜ਼ੀਟਿਵ ਐਨਰਜੀ ਵਾਪਸ ਰੋਟੇਟ ਹੋ ਕੇ ਵਾਪਸ ਰਿਐਕਸ਼ਨ 'ਚ ਮੈਨੂੰ ਉਹੀ ਮਿਲੇ
ਤੇ ਕਿਤੇ ਨਾ ਕਿਤੇ ਉਸ ਪਰਸਨ ਨੂੰ ਵੀ ਹੈਲਪ ਮਿਲੇਗੀ ਕਿ ਉਹਨੂੰ ਪਤਾ ਹੋਏਗਾ ਕਿ ਫਲਾਣੇ ਵਿਅਕਤੀ ਨੂੰ ਜਾਂ ਮੇਰੇ ਮੈਨੇਜਰ ਜਾਂ ਮੇਰਾ ਸਬਆਰਡੀਨੇਟ ਹੈ ਜਾਂ ਕੋਈ ਵੀ ਹੈ ਉਹਨੂੰ ਮੇਰੇ 'ਤੇ ਟਰੱਸਟ ਹੈ, ਮੈਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਮੈਂ ਮੇਰੇ ਤੋਂ ਕੋਈ ਗਲਤੀ ਨਾ ਹੋਏ ਔਰ ਅਸੀਂ ਕੋਈ ਸ਼ਿਕਾਇਤ ਦਾ ਮੌਕਾ ਨਾ ਦਈਏ। ਇਹ ਤਾਂ ਹੁਣ ਸਮਝ ਆ ਗਿਆ ਕਿ ਠੀਕ ਹੈ, ਜਦੋਂ ਵੀ ਤੁਸੀਂ ਕਿਸੇ ਨੂੰ ਮਾਫ਼ ਕਰ ਰਹੇ ਹੋ ਤਾਂ ਉਹਦੇ ਪਿੱਛੇ ਭਾਵਨਾ ਵੀ ਦੇਖਣੀ ਪੈਂਦੀ ਹੈ ਕਿ ਤੁਸੀਂ ਬੋਲ ਤਾਂ ਰਹੇ ਹੋ ਕਿ ਹਾਂ ਤੈਨੂੰ ਮਾਫ਼ ਕਰਤਾ, ਲੇਕਿਨ ਦਿਮਾਗ 'ਚ ਵੀ ਉਹ ਦਿਮਾਗ 'ਚ ਵੀ ਹੋਣੀ ਚਾਹੀਦੀ ਹੈ, ਡੀਪ ਰੂਟਿਡ ਰਹਿ ਜਾਂਦਾ ਹੈ ਦਿਮਾਗ ਵਿੱਚ ਕਿ ਮਾਫ਼ ਤਾਂ ਚਲੋ ਉੱਪਰੋਂ ਉੱਪਰੋਂ ਕਰਤਾ, ਫਿਰ ਸਾਡੇ ਸਭ ਕੌਨਸ਼ੀਅਸ ਮਾਇੰਡ ਵਿੱਚ ਕੀ ਰਹਿ ਜਾਂਦਾ ਹੈ ਕਿ ਇਹ ਗਲਤੀ ਦੁਬਾਰਾ ਕਰੇਗਾ। ਫਿਰ ਜਦੋਂ ਉਹ ਦੋ ਤਿੰਨ ਵਾਰੀ ਰਿਪੀਟ ਹੁੰਦੀ ਹੈ ਨਾ, ਫਿਰ ਤਾਂ ਉਹਨੂੰ ਅਸੀਂ ਬਲੈਕ ਲਿਸਟ ਵਿੱਚ ਹੀ ਪਾ ਦਿੰਦੇ ਹਾਂ। ਰਿਜੈਕਸ਼ਨ ਮਿਲੀ, ਕਰ ਦਿੱਤਾ ਗਿਆ, ਉਹ ਵਿਅਕਤੀ ਆਪਣੇ ਲਾਈਫ ਚ ਪਤਾ ਨੀ ਕੀ ਕਰ ਲੈਂਦਾ, ਕੇਸਿਸ ਏਦਾਂ ਦੇ ਹੁੰਦੇ ਕਿ ਉਹ ਸੁਸਾਈਡ ਕਰ ਲੈਂਦੇ ਨੇ, ਉਹ ਕੰਪਨੀ ਦੇ ਸਟ੍ਰੈਸ ਔਰ ਟੈਨਸ਼ਨ ਦੇ ਕਰਕੇ ਫੈਮਿਲੀ ਲਾਈਫ ਨੂੰ ਵੀ ਡਿਸਟਰਬ ਕਰਕੇ ਉਹਨੂੰ ਵੀ ਡਿਸਟਰੋਏ ਕਰ ਦਿੰਦੇ ਆ, ਔਰ ਉਹਨਾਂ ਦਾ ਆਪਣਾ ਫਰੈਂਡ ਸਰਕਲ ਸਭ ਕੁਛ ਮਤਲਬ ਜਿੱਦਾਂ ਨਾ ਖਤਮ ਹੁੰਦਾ ਨਜ਼ਰ ਆਉਂਦਾ ਹੈ ਉਹਨੂੰ ਕਿ ਬਸ ਇੱਕ ਚੀਜ਼ ਗਈ ਤਾਂ ਮਤਲਬ ਮੇਰਾ ਪੂਰਾ ਜੀਵਨ ਹੀ ਗਿਆ। ਹੁਣ ਅਗੇਨ ਉੱਥੇ ਗੱਲ ਆ ਜਾਂਦੀ ਕਿ ਸਾਡੇ ਅੰਦਰ ਅਧਿਆਤਮਿਕ ਸ਼ਕਤੀ ਜਾਂ ਕਹਿ ਲਓ ਜਾਂ ਅਧਿਆਤਮ ਗਿਆਨ ਜਿਹੜਾ ਹੈ, ਅਧਿਆਤਮ ਹੈ, ਉਹ ਕਿੱਥੇ ਹੈ, ਉਹਦੀ ਕਿੰਨੀ ਜ਼ਰੂਰਤ ਹੈ, ਹਰ ਪੜਾਵ ਤੇ ਸਮਝਣ ਦੀ ਜ਼ਰੂਰਤ ਹੈ, ਹਰ ਸਟੈਪ ਫੈਮਿਲੀ ਲਾਈਫ ਜਾਂ ਸਾਡੀ ਪ੍ਰੋਫੈਸ਼ਨਲ ਲਾਈਫ ਹੈ, ਦੋਨਾਂ ਵਿੱਚ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਹੈ। ਇਹਦੇ ਨਾਲ ਇੱਕ ਹੋਰ ਚੀਜ਼ ਜੁੜੀ ਹੈ, ਜਿੱਦਾਂ ਆਪਾਂ ਮਾਫ਼ੀ ਦੀ ਗੱਲ ਕਰ ਰਹੇ ਹਾਂ ਅਤੇ ਬਹੁਤ ਵਾਰ ਕੋਈ ਗਲਤੀ ਕਰ ਰਿਹਾ, ਹੁਣ ਛੋਟੇ ਛੋਟੇ ਬੱਚਿਆਂ ਨੂੰ ਹੀ ਲੈ ਲਓ ਤੁਸੀਂ, ਉਹਨਾਂ ਦਾ ਇਗਜ਼ਾਮਪਲ, ਕਿਸੇ ਨੇ ਗਲਤੀ ਕੀਤੀ, ਮੰਨ ਲਓ ਕੁਛ ਤੋੜਤਾ, ਬਹੁਤ ਹੀ ਇੰਪੋਰਟੈਂਟ ਚੀਜ਼ ਸੀ ਜੋ ਉਹ ਤੋੜਤੀ, ਫਿਰ ਉਸ ਤੋਂ ਬਾਅਦ ਪੇਰੈਂਟਸ ਜੋ ਹੈ ਉਹਨਾਂ ਨੂੰ ਪਨਿਸ਼ਮੈਂਟ ਦਿੰਦੇ ਅਤੇ ਪਨਿਸ਼ਮੈਂਟ ਦੇਣ ਤੋਂ ਬਾਅਦ ਵੀ ਉਹ ਗਲਤੀ ਦੁਬਾਰਾ ਹੋ ਜਾਂਦੀ ਹੈ ਕਦੀ ਲਾਈਫ 'ਚ ਜਾਂ ਰਿਪੀਟ ਹੋ ਜਾਂਦੀ ਹੈ, ਬੱਚੇ ਸ਼ਾਇਦ ਇਰੀਟੇਟ ਹੋ ਜਾਂਦੇ, ਇਹ ਪਨਿਸ਼ਮੈਂਟ ਦੇਣਾ ਕਿੱਥੋਂ ਤੱਕ ਸਹੀ ਹੈ? ਦੇਖੋ ਮੈਨੂੰ ਇੱਕ ਇਗਜ਼ਾਮਪਲ ਯਾਦ ਆ ਰਿਹਾ, ਇਹਦੇ 'ਤੇ ਇੱਕ ਪ੍ਰੈਕਟੀਕਲ ਹਿਸਟੋਰੀਕਲ ਅਸੀਂ ਪੜ੍ਹਦੇ ਰਹੇ ਹਾਂ। ਆਪਣੇ ਬਲਬ ਇਨਵੈਂਟ ਕੀਤਾ ਸੀ ਆਈਨਸਟਾਈਨ, ਹੀ ਇਨਵੈਂਟਿਡ ਦਾ ਬਲਬ, ਉਹਨਾਂ ਦੀ ਆਪਣੀ ਬਾਇਓਗ੍ਰਾਫੀ 'ਚ ਉਹਨਾਂ ਨੇ ਲਿਖਿਆ ਦ ਫਸਟ ਬਲਬ ਜਿਹੜਾ ਉਹਨਾਂ ਨੇ ਇਨਵੈਂਟ ਕੀਤਾ ਸੀਗਾ, ਜਿਹੜਾ ਉਹਨਾਂ ਕੋਲ ਇੱਕ ਲੜਕਾ ਐਜ਼ ਅ ਵਰਕਰ ਉਹਨਾਂ ਦੇ ਨਾਲ ਉਹਨਾਂ ਨੂੰ ਅਸਿਸਟ ਕਰਦਾ ਸੀ, ਉਹਦੇ ਤੋਂ ਉਹਨਾਂ ਦੇ ਹੱਥੋਂ ਬਣਿਆ ਹੋਇਆ ਪਹਿਲਾ ਬਲਬ ਟੈਸਟ ਕਰਨ ਲੱਗਿਆ ਟੁੱਟ ਗਿਆ। ਓਕੇ, ਐਂਡ ਆਈਨਸਟਾਈਨ ਨੇ ਆਪਣੀ ਬੁੱਕ 'ਚ ਲਿਖਿਆ ਕਿ ਮੈਂ ਉਸ ਬੱਚੇ ਨੂੰ ਪਿਆਰ ਨਾਲ ਸਮਝਾਇਆ ਕਿ ਹਾਓ ਯੂ ਹੈਵ ਟੂ ਹੈਂਡਲ ਇਟ, ਕਿਵੇਂ ਤੁਸੀਂ ਬਲਬ ਨੂੰ ਹੈਂਡਲ ਕਰਨਾ ਸੀ, ਕਿ ਦੇਖੋ ਮੇਰੀ ਕਿੰਨੀ ਮਿਹਨਤ ਲੱਗੀ ਆ ਉਹਦੇ ਤੇ, ਕਿਸ ਤਰੀਕੇ ਨਾਲ ਬਲਬ ਬਣਾਇਆ, ਕਿੰਨੀਆਂ ਰਾਤਾਂ ਜਾਗ ਕੇ ਇਸ ਚੀਜ਼ ਨੂੰ, ਸਾਲਾਂ ਦੀ ਮਿਹਨਤ ਨੂੰ ਮੈਂ ਇਹ ਅੱਜ ਹਕੀਕਤ ਮੇਰੇ ਸਾਹਮਣੇ ਸੀ, ਔਰ ਅੱਜ ਤੇਰੀ ਛੋਟੀ ਜਿਹੀ ਕੇਅਰਲੈਸ ਦੇ ਨਾਲ ਇਹ ਖਤਮ ਹੋ ਗਿਆ। ਉਹਨਾਂ ਨੇ ਉਹਨਾਂ ਨੂੰ ਪਨਿਸ਼ਮੈਂਟ ਨਹੀਂ ਦਿੱਤੀ, ਦ ਮੈਸੇਜ ਉਹਨਾਂ ਨੇ ਆਪਣੀ ਬਾਇਓਗ੍ਰਾਫੀ 'ਚ ਕੀ ਦਿੱਤਾ ਹੈ ਕਿ ਪਨਿਸ਼ਮੈਂਟ ਦੇ ਦਿੰਦਾ ਮੈਂ, ਉਸ ਬੱਚੇ ਦਾ ਦਿਲ ਤਾਂ ਟੁੱਟ ਜਾਂਦਾ, ਪਨਿਸ਼ਮੈਂਟ ਦੇ ਦਿੱਤੀ ਉਹਨੂੰ ਮੈਂ ਬਦਲਾ ਤਾਂ ਲੈ ਲਿਆ, ਨਾ ਤਾਂ ਕਹਿੰਦੇ ਮੇਰਾ ਬਲਬ ਵਾਪਿਸ ਆਉਣਾ ਸੀ, ਨਾ ਹੀ ਉਸ ਬੱਚੇ ਦਾ ਜਿਹੜਾ ਦਿਲ ਟੁੱਟ ਗਿਆ ਉਹ ਕਦੇ ਵਾਪਿਸ ਆਉਣਾ ਸੀ, ਬਲਬ ਤਾਂ ਕਹਿੰਦੇ ਮੈਂ ਹੋਰ ਬਣਾ ਲਵਾਂਗਾ, ਬਲਬ ਤਾਂ ਉਹ ਮਿਹਨਤ ਕਰਕੇ ਹੋਰ ਬਣਾ ਲੈਣਗੇ, ਉਹਨਾਂ ਕੋਲ ਸਾਰਾ ਪ੍ਰੋਸੈਸ, ਸਾਰਾ ਪ੍ਰੋਸੀਜਰ, ਸਾਰਾ ਐਕਸਪੈਰੀਮੈਂਟ ਕੀਤਾ ਹੋਇਆ ਪਿਆ, ਲੇਕਿਨ ਕਹਿੰਦੇ ਉਸ ਹਰਕਤ ਦੇ ਨਾਲ ਜਾਂ ਮੇਰੇ ਉਸ ਵਰਡਸ ਦੇ ਨਾਲ, ਕਹਿੰਦੇ ਨਾ ਕਿ ਜਿੱਦਾਂ ਜੇ ਅਸੀਂ ਫਿੱਕਾ ਬੋਲਦੇ ਹਾਂ ਤੇ ਤਨ ਮਨ ਵੀ ਫਿੱਕਾ ਹੋ ਜਾਂਦਾ, ਤੇ ਜੇ ਅਸੀਂ ਵਰਡ ਕਿਹੜੇ ਯੂਜ਼ ਕਰ ਰਹੇ ਹਾਂ, ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਮਝਾ ਰਹੇ ਹੋ, ਉਹ ਮੈਟਰ ਕਰਦਾ, ਬੋਲਣ ਦਾ ਤਰੀਕਾ, ਸ਼ਬਦਾਂ ਨੂੰ ਕਿਸ ਤਰੀਕੇ ਨਾਲ ਇਸਤੇਮਾਲ ਕਰ ਰਹੇ ਹਾਂ, ਅਗਰ ਉਹ ਕਰਦੇ ਤਾਂ ਉਸ ਬੱਚੇ ਦਾ ਦਿਲ ਟੁੱਟ ਜਾਂਦਾ, ਹੋ ਸਕਦਾ ਉਹਨਾਂ ਕੋਲੋਂ ਚਲਾ ਜਾਂਦਾ, ਛੱਡ ਦਿੰਦਾ, ਜਾਂ ਉਹਦੀ ਲਾਈਫ 'ਚ ਕੁਛ ਹੋਰ ਹੋ ਜਾਂਦਾ, ਲੇਕਿਨ ਉਹਨਾਂ ਨੇ ਇਸ ਤਰੀਕੇ ਨਾਲ ਉਹਨੂੰ ਸਿਚੁਏਸ਼ਨ ਨੂੰ ਹੈਂਡਲ ਕੀਤਾ, ਬੱਚਾ ਉਹਨਾਂ ਦੇ ਕੋਲ ਰਿਹਾ, ਅਸਿਸਟ ਕਰਦਾ ਰਿਹਾ, ਨਵਾਂ ਬਲਬ ਬਣ ਗਿਆ, ਐਂਡ ਅੱਜ ਦੇਖੋ ਅਸੀਂ ਉਹਨਾਂ ਦੀ ਇਨਵੈਂਸ਼ਨ ਦਾ ਹਰ ਜਗ੍ਹਾ ਯੂਜ਼ ਕਰ ਰਹੇ ਹਾਂ, ਮਤਲਬ ਹਰ ਕੋਈ ਇਸ ਚੀਜ਼ ਨੂੰ ਅਸੀਂ ਦੇਖੀਏ ਤਾਂ ਪੁਰਾਣੇ ਜ਼ਮਾਨੇ 'ਚ ਵੀ ਅੱਜ ਤੋਂ ਇੰਨੇ ਸਾਲ ਪਹਿਲਾਂ ਉਹ ਇਨਵੈਂਸ਼ਨ ਹੋਈ ਹੈ, ਜਿਹੜੇ ਵਿਦਵਾਨ ਲੋਕ ਵੀ ਸੀਗੇ ਜਾਂ ਗਿਆਨੀ ਲੋਕ ਸੀ, ਉਹ ਇਹਨਾਂ ਚੀਜ਼ਾਂ ਨੂੰ ਸਮਝਦੇ ਸੀ। ਪਰ ਇਹਦੇ ਕਹਿਣ ਦਾ ਮਤਲਬ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਫਿਰ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ? ਨਹੀਂ, ਪਨਿਸ਼ਮੈਂਟ ਦਾ ਰੂਪ ਕਿਹੜਾ ਹੋਣਾ ਚਾਹੀਦਾ ਉਹ ਸਾਨੂੰ ਸਮਝਣਾ ਜ਼ਰੂਰੀ ਹੈ। ਹੁਣ ਅਸੀਂ ਅਗਰ ਗੱਲ ਕਰੀਏ ਕ੍ਰਿਮੀਨਲਸ ਦੀ, ਪਹਿਲਾਂ ਤਾਂ ਇਹ ਸੋਚੀਏ ਕ੍ਰਿਮੀਨਲ ਹੁੰਦਾ ਕੌਣ ਹੈ, ਕੀ ਸਿਰਫ ਇੱਕ ਚਾਕੂ ਫੜ ਕੇ ਵਾਰ ਕਰਨ ਵਾਲੇ ਨੂੰ ਹੀ ਕ੍ਰਿਮੀਨਲ ਕਵਾਂਗੇ? ਅਸੀਂ ਬਹੁਤ ਸਾਰੀ ਸਿਚੁਏਸ਼ਨਸ ਤੁਸੀਂ ਦੇਖੋ ਲਾਈਫ 'ਚ ਇੱਦਾਂ ਦੀਆਂ ਹੋ ਜਾਂਦੀਆਂ, ਅਸੀਂ ਬੜੇ ਬੱਚਿਆਂ ਦੀਆਂ ਵੀ ਜਦੋਂ ਕਾਉਂਸਲਿੰਗ ਕਰਦੇ ਹਾਂ ਯੂਥ ਦੀ, ਉਹ ਕਹਿੰਦੇ ਮੇਰਾ ਦਿਲ ਕਰਦਾ ਇਹਨੇ ਮੈਨੂੰ ਇੱਦਾਂ ਕੀਤਾ, ਮੈਂ ਤਾਂ ਗਲਾ ਘੁੱਟ ਕੇ ਇਹਨੂੰ ਮਾਰਦਾ,
ਹੁਣ ਉਹ ਥੋਟ ਹੈਗਾ ਨਾ ਬੱਚੇ ਅੰਦਰ, ਇਹ ਥੋਟ ਦੱਸੋ ਕ੍ਰਿਮੀਨਲ ਦਾ ਥੋਟ ਹੈ ਜਾਂ ਆਮ ਵਿਅਕਤੀ ਦਾ ਥੋਟ ਹੈ? ਇਟਸ ਅ ਕ੍ਰਿਮੀਨਲ ਥੋਟ. ਗੱਲ ਇਹ ਹੈ ਕਿ ਜੋ ਲੋਕ ਜਿਨ੍ਹਾਂ ਦੇ ਅੰਦਰ ਤਾਂ ਥੋੜ੍ਹੀ ਬਹੁਤ ਵੀ ਸ਼ਕਤੀ ਹੈ ਨਾ, ਉਹ ਥੋਟ ਆਇਆ ਥੋੜ੍ਹੇ ਦੇਰ ਬਾਅਦ ਡੋਮੀਨੇਟ ਹੋ ਗਿਆ, ਚਲਾ ਗਿਆ. ਲੇਕਿਨ ਕੁਛ ਲੋਕ ਇੱਦਾਂ ਦੇ ਨੇ ਦੁਨੀਆਂ ਦੇ ਉੱਪਰ ਕਿ ਉਹਨਾਂ ਦੇ ਕੁਛ ਸਰਕਮਸਟੈਂਸਿਸ ਦੇ ਕਰਕੇ ਉਹ ਥੋਟ ਹੀ ਉਹਨਾਂ ਨੂੰ ਡੋਮੀਨੇਟ ਕਰਕੇ ਉਹ ਐਕਸ਼ਨ 'ਚ ਆ ਜਾਂਦਾ. ਥੋਟ ਤਾਂ ਲਿਆ ਸਭ ਨੇ, ਸਾਰਿਆਂ ਦੇ ਜਿੱਦਾਂ ਦੇ ਥੋਟਸ ਆਉਂਦੇ ਨੇ, ਕਿਸੇ ਨਾਲ ਮਲ ਮਿਟਾਵ ਹੈ, ਵੈਰ ਵਿਰੋਧ ਹੈ, ਜਾਂ ਕਿਸੇ ਨੇ ਨੁਕਸਾਨ ਕੀਤਾ ਕਿ ਬੰਦਾ ਸੋਚਦਾ ਹੈ ਵੀ ਇਹਨੂੰ ਤਾਂ ਮੈਂ ਖਤਮ ਹੀ ਕਰਦਾ, ਇਹਨੂੰ ਮੈਂ ਜਾਨੋਂ ਮਾਰਦਾ. ਲੇਕਿਨ ਕ੍ਰਿਮੀਨਲਸ ਉਹ ਨੇ ਜਿਹੜੇ ਪ੍ਰੈਕਟੀਕਲ 'ਚ ਉਹ ਚੀਜ਼ ਕਰ ਦਿੰਦੇ ਨੇ. ਕ੍ਰਿਮੀਨਲ 'ਚ ਸ਼ਾਇਦ ਸਾਡੇ ਅੰਦਰ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੇ ਅੰਦਰ ਕੁਛ ਨਾ ਕੁਛ ਛੁਪਿਆ ਹੋਏਗਾ, ਛੋਟਾ ਮੋਟਾ ਛੋਟੇ. ਲੇਕਿਨ ਉਹਨਾਂ ਦੇ ਵਿੱਚ ਬਾਹਰ ਆ ਜਾਂਦਾ ਜਿਹੜੇ ਉਸ ਚੀਜ਼ ਨੂੰ ਖੁਦ ਹੀ ਬਹੁਤ ਕਮਜ਼ੋਰ ਨੇ, ਔਰ ਰਿਵੈਂਜ ਜਿਹੜਾ ਹੈ ਨਾ ਉਹ ਇੰਨਾ ਪਾਵਰਫੁਲ ਹੋ ਜਾਂਦਾ ਕਿ ਉਹਨਾਂ ਤੋਂ ਕੰਟਰੋਲ ਨਹੀਂ ਹੁੰਦਾ ਔਰ ਉਹ ਪ੍ਰੈਕਟੀਕਲ ਹੋ ਜਾਂਦਾ ਐਂਡ ਸਾਰੀ ਦੁਨੀਆ ਉਹਨਾਂ ਨੂੰ ਕ੍ਰਿਮੀਨਲ ਦੀ ਲਿਸਟ ਵਿੱਚ ਪਾ ਦਿੰਦੀ ਹੈ ਕਿ ਦੀਜ਼ ਆਰ ਕ੍ਰਿਮੀਨਲਸ. ਹੁਣ ਕ੍ਰਿਮੀਨਲ ਨੂੰ ਆਪਾਂ ਇੰਡੀਆ ਦੀ ਗੱਲ ਲੈ ਕੇ ਚੱਲੀਏ, ਇੰਡੀਅਨ ਪੈਨਲ ਕੋਡ ਦੇ ਅੰਦਰ ਤਾਂ ਉਹਨੂੰ ਸਜ਼ਾ ਹੋਣੀ ਹੋਣੀ ਹੈ. ਹੁਣ ਅਸੀਂ ਇਹ ਥੋੜ੍ਹੀ ਕਹਿ ਸਕਦੇ ਹਾਂ ਕਿ ਤੁਸੀਂ ਸਜ਼ਾ ਨਹੀਂ ਦਿਓ ਜੀ, ਕ੍ਰਾਈਮ ਕੀਤਾ ਸਜ਼ਾ ਤਾਂ ਮਿਲੇਗੀ. ਹੁਣ ਜਦੋਂ ਇੱਕ ਟੈਰੋਰਿਸਟ, ਇਹ ਸਟੈਟਿਸਟਿਕਸ ਵੀ ਰੀਡ ਕੀਤਾ ਗਿਆ, ਪੜ੍ਹਿਆ ਗਿਆ, ਸਟੱਡੀ ਕੀਤੀ ਗਈ ਇਹਦੇ 'ਤੇ ਕਿ ਜਦੋਂ ਕ੍ਰਿਮੀਨਲਸ ਨੂੰ ਪਨਿਸ਼ਮੈਂਟ ਦਿੰਦੇ ਆ, ਉਹਨਾਂ ਨੂੰ ਸਜ਼ਾ ਹੁੰਦੀ ਹੈ, ਕੈਦ ਹੁੰਦੀ ਹੈ, ਜਦੋਂ ਉਹ ਕੈਦ ਤੋਂ ਛੁੱਟ ਕੇ ਬਾਹਰ ਆਉਂਦੇ ਆ, ਉਹ ਹਾਰਡਨਡ ਕ੍ਰਿਮੀਨਲ ਬਣ ਕੇ ਬਾਹਰ ਨਿਕਲਦੇ ਆ, ਜ਼ਬਰਦਸਤ ਕ੍ਰਿਮੀਨਲ ਬਣ ਕੇ ਬਾਹਰ ਨਿਕਲਦੇ ਆ, ਉਹਨਾਂ ਦੇ ਅੰਦਰ ਰਿਵੈਂਜ ਦੀ ਭਾਵਨਾ ਹੋਰ ਜਾਗ ਜਾਂਦੀ ਹੈ, ਔਰ ਉਹ ਉਸ ਤੋਂ ਬਾਅਦ ਮਤਲਬ ਆਪਣੀ ਜ਼ਿੰਦਗੀ ਨੂੰ ਵੀ ਤਬਾਹ ਕਰ ਲੈਂਦੇ ਨੇ ਅਤੇ ਬਾਹਰ ਵੀ ਤਬਾਹੀ ਮਚਾਉਂਦੇ ਨੇ. ਮਤਲਬ ਪਨਿਸ਼ਮੈਂਟ ਦਾ ਰਿਜ਼ਲਟ ਕੀ ਨਿਕਲਿਆ? ਨੈਗੇਟਿਵ. ਹੁਣ ਪਨਿਸ਼ਮੈਂਟ ਦੇਣਾ ਛੋਟੇ ਲੈਵਲ 'ਤੇ ਦੇਖੀਏ ਘਰਾਂ 'ਚ, ਤਾਂ ਪਨਿਸ਼ਮੈਂਟ ਤੁਸੀਂ ਨਹੀਂ ਵੀ ਦਿਓਗੇ, ਪਿਆਰ ਨਾਲ ਸਮਝਾਓਗੇ ਤਾਂ ਹੋ ਸਕਦਾ ਬੱਚਾ ਸਮਝ ਜਾਏ. ਲੇਕਿਨ ਅਗਰ ਅਸੀਂ ਐਡੇ ਵੱਡੇ ਲੈਵਲ 'ਤੇ ਕਹਿ ਰਹੇ ਕਿ ਪਨਿਸ਼ਮੈਂਟ ਤਾਂ ਦੇਣੀ ਹੈ, ਜਾਇਜ਼ ਹੈ, ਮਿਲਣੀ ਹੀ ਹੈ, ਅਸੀਂ ਉਹਨੂੰ ਨਹੀਂ ਛੱਡ ਸਕਦੇ, ਬਟ ਉਹਦੇ ਨਾਲ ਨਾਲ ਕੁਛ ਐਸੇ ਸਟੈਪਸ ਲੈਣੇ ਚਾਹੀਦੇ ਆ ਕਿ ਉਸ ਬੰਦੇ ਦੀ ਮਾਇੰਡ ਦੀ ਰੀਕੰਡੀਸ਼ਨਿੰਗ ਕੀਤੀ ਜਾਏ, ਉਹਨੂੰ ਵੀ ਸਮਝਿਆ ਜਾਏ, ਰੂਟ ਕੌਜ਼ ਨੂੰ ਫੜਿਆ ਜਾਏ ਕਿ ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਇਹ ਲੋਕ ਕ੍ਰਿਮੀਨਲਸ ਬਣਦੇ ਆ. ਕਿਉਂਕਿ ਜਿੰਨੇ ਵੀ ਕ੍ਰਿਮੀਨਲਸ ਨੇ ਜੋ ਸਾਈਕੋਲੋਜੀ ਪੜ੍ਹਦੇ ਨੇ, ਔਰ ਜੋ ਸਟੈਟਿਸਟਿਕਸ ਹੈ, ਉਹ ਇਹ ਕਹਿੰਦਾ ਹੈ ਕਿ ਜਿੰਨੇ ਵੀ ਕ੍ਰਿਮੀਨਲਸ ਨੇ, ਇਹਨਾਂ ਦੀ ਆਪਣੀ ਲਾਈਫ ਦੇ ਵਿੱਚ ਕੋਈ ਇੱਦਾਂ ਦੇ ਇੰਸੀਡੈਂਟ ਹੋਇਆ ਹੁੰਦਾ ਜਿਹਦੇ ਤੋਂ ਪ੍ਰੇਰਿਤ ਹੋ ਕੇ ਉਹ ਕ੍ਰਿਮੀਨਲਸ ਬਣ ਜਾਂਦੇ ਨੇ. ਨਾਲ ਇੱਕ ਹੋਰ ਚੀਜ਼ ਦੇਖੀ ਜਾਂਦੀ ਹੈ, ਜਿੰਨਾ ਤੁਸੀਂ ਪਨਿਸ਼ਮੈਂਟ ਦੇ ਰਹੇ ਹੋ ਜਾਂ ਜਿੰਨੀ ਇਹ ਸਭ ਚੀਜ਼ਾਂ ਵੱਧਦੀਆਂ ਜਾ ਰਹੀਆਂ ਹੈ, ਉਹਨਾਂ ਕ੍ਰਾਈਮ ਵੀ ਵੱਧਦਾ ਜਾ ਰਿਹਾ ਹੈ. ਮਤਲਬ ਕ੍ਰਾਈਮ ਘੱਟ ਹੋਣਾ ਚਾਹੀਦਾ ਹੈ, ਉਹ ਦਿਨ ਬਾ ਦਿਨ ਵੱਧਦਾ ਜਾ ਰਿਹਾ ਹੈ. ਕੌਜ਼ ਇਜ਼ ਦਿਸ, ਬਿਕੋਜ਼ ਅਸੀਂ ਰੂਟ ਕੌਜ਼ ਨੂੰ ਨਹੀਂ ਫੜ ਰਹੇ. ਜਿਵੇਂ ਅਸੀਂ ਛੋਟੀ ਜਿਹੀ ਗੱਲ ਕਰੀਏ, ਮੰਨ ਲਓ ਕਿਸੇ ਨੂੰ ਡਾਇਬਟੀਜ਼ ਹੈ, ਰੂਟ ਕੌਜ਼ ਨਹੀਂ ਫੜਿਆ ਕਿ ਡਾਇਬਟੀਜ਼ ਹੋ ਕਿਉਂ ਰਹੀ ਹੈ, ਦਵਾਈਆਂ ਦੇ ਕੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀ ਜਾ ਰਹੇ ਹਾਂ, ਉਹ ਖਤਮ ਹੀ ਨਹੀਂ ਹੋਣੀ ਜਦ ਤੱਕ ਰੂਟ ਨੂੰ ਨਹੀਂ ਫੜੋਂਗੇ. ਮਤਲਬ ਕਿਤੇ ਨਾ ਕਿਤੇ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਜੋ ਪਨਿਸ਼ਮੈਂਟ ਇੱਕ ਆਪਾਂ ਵਰਡ ਲੈ ਕੇ ਚੱਲ ਰਹੇ ਹਾਂ, ਇੱਕ ਉਹੀ ਸੋਲਿਊਸ਼ਨ ਨਹੀਂ ਹੈ ਬੰਦੇ ਨੂੰ ਸੁਧਾਰਨ ਦਾ ਔਰ ਉਸ ਚੀਜ਼ ਤੋਂ ਬਾਹਰ ਲੈ ਕੇ ਆਉਣ ਦਾ. ਅੱਜ ਦੀ ਪੂਰੀ ਚਰਚਾ ਲਈ ਕਰਮਜੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ. ਓਮ ਸ਼ਾਂਤੀ. ਓਮ ਸ਼ਾਂਤੀ. ਦੋਸਤੋ, ਅੱਜ ਦਾ ਪ੍ਰੋਗਰਾਮ ਜੋ ਸੀ ਉਹ ਬਹੁਤ ਹੀ ਸਿੱਖਣ ਵਾਲਾ ਪ੍ਰੋਗਰਾਮ ਸੀ. ਇੰਨੀਆਂ ਬਰੀਕ ਬਰੀਕ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ 'ਚ ਸੋਚਦੇ ਹੀ ਨਹੀਂ ਹਾਂ ਔਰ ਸੋਚਦੇ ਹਾਂ ਕਿ ਯਾਰ ਪਨਿਸ਼ਮੈਂਟ ਦੇ ਦਾਂਗੇ ਤਾਂ ਮੈਨੂੰ ਲੱਗਦਾ ਹੈ ਕਿ ਇਹ ਅਗਲੀ ਵਾਰ ਗਲਤੀ ਨਹੀਂ ਕਰੇਗਾ. ਲੇਕਿਨ ਜੇ ਤੁਸੀਂ ਇਹਦੇ ਉੱਪਰ ਬਰੀਕੀ ਨਾਲ ਸੋਚੋ ਔਰ ਉਹਦਾ ਰੂਟ ਕੌਜ਼ ਫੜ ਲਓ, ਤਾਂ ਮੈਨੂੰ ਲੱਗਦਾ ਹੈ ਕਿ ਜੋ ਬੰਦਾ ਗਲਤੀਆਂ ਕਰ ਵੀ ਰਿਹਾ ਹੈ ਜਾਂ ਵਾਰ ਵਾਰ ਗਲਤੀਆਂ ਕਰ ਰਿਹਾ ਹੈ, ਉਹ ਗਲਤੀਆਂ ਪੂਰੀ ਤਰ੍ਹਾਂ ਨਾਲ ਖਤਮ ਵੀ ਹੋ ਸਕਦੀਆਂ ਨੇ. ਸਿਰਫ ਤੁਹਾਨੂੰ ਉਹਦੇ ਰੂਟ ਕੌਜ਼ ਨੂੰ ਪਕੜਨ ਦੀ ਲੋੜ ਹੈ ਔਰ ਉਹਦੇ ਉੱਪਰ ਥੋੜ੍ਹਾ ਜਿਹਾ ਕੰਮ ਕਰਨ ਦੀ ਔਰ ਉਹਨੂੰ ਸਮਝਣ ਦੀ ਜ਼ਰੂਰਤ ਹੈ. ਫਿਰ ਮਿਲਾਂਗੇ ਅਗਲੀ ਕੜੀ 'ਚ ਔਰ ਜਾਣਾਂਗੇ ਕਿ ਹੋਰ ਕਿਹੜੇ ਕਿਹੜੇ ਤਰੀਕੇ ਨੇ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਅਪਣਾ ਕੇ ਹੋਰ ਖੁਸ਼ੀਆਂ ਲਿਆ ਸਕਦੇ ਹਾਂ. ਸਤਿ ਸ਼੍ਰੀ ਅਕਾਲ. ਆਮ ਸ਼ਾਂਤੀ. ਆਪਣੇ ਸੁਝਾਅ ਦੇਣ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਗੋਲਡੀਵੁੱਡ ਸਟੂਡੀਓ, ਸ਼ਾਂਤੀਵਨ, ਮੋਬਾਈਲ ਨੰਬਰ 8094994387, ਈਮੇਲ punjabi.gws@gmail.com. ਸੱਚੇ ਦਿਲ ਤੇ ਸਾਹਿਬ ਰਾਜੀ ਹੁੰਦੇ ਨੇ, ਨਈਆ ਜਗ ਦੀ ਉਹੀ ਪਾਰ ਲਗਾਉਂਦੇ ਨੇ.